पुराना टायर एक आ टुक, एक आ टुक दो। सुभान अल्लाह जी सुभान अल्लाह। खड़ी ओए आंदे सारे अस्सलाम वालेकुम, वेलकम बैक टू ब्रांड न्यू व्लॉग। सबसे पहले जी आपको रमज़ान मुबारक की बहुत बहुत मुबारक हो। लेकिन आज पंजवा रोजा भी पंजवा रोजा रख के तुहानू मुबारक दे रहे। असीं लेट हो गए मुबारक देन लगे भैया तुहानू। यार समझा करो आपका भरा अजकल बिजी बहुत रहिंदा वा, इस वजह तो व्लॉग नहीं सी आ सकदा क्योंकि तुहानू पता छोटी सिस्टर के पेपर पैंदे सी, उतों नाइटां मैं लांदा सी, फिर नाइट लानी, छोटी सिस्टर के पेपर पवाउणा, फिर आके सोना, नींद नहीं सी यार पूरी हुंदी। ते अज माशाअल्लाह 2 छुट्टियां पईयां ते मैं क्या सोचिया भरावां दे व्लॉग बना लईए। ते इस वजह तो भाई कैमरा चक के असीं तुहाडे लिए व्लॉग बनाउण लग गए हां। सानू प्यार प्यूर भी करिया करो, सानू प्यार प्यूर भी दिखाया करो। पिछे देखो हजे खलारे पिया वा, तुहाडा भरा सुत्ता उठिया हुण 8 बजे क्योंकि अज हफ्ता वा, अज नाइट ड्यूटी ते जाना। देखो लगदी आ या नहीं लगदी। ते अपना कमरा शमरा साफ कराने आ, फिर यार बैग टिटो पार्टियां लांदे आ है। नाले एक बहुत बड़ा नुकसान हो गया भी थोड़े नाल शेयर करते हैं। देखें जी पैंथर का टायर 2350 रुपये का, तो सीट चिमटा 650 रुपये का, 3000 का नुकसान। 3000 का यह चीज़ा लिया, उस तो बाद 500 रुपया पवाई दी, वह भी थानू चेक कराना वा भी की नुकसान होया। मैं क्या यार एक बारी पवाई। अच्छा जी चेक करो आ पुराना टायर, एक आ टुक, एक आ टुक दो। एक मिनट भाई अरबाज में, एक मिनट, 2 ही टोक आ जी। ਇਹ ਦੋਵਾਂ ਟੋਕਾਂ ਨੇ ਮੈਨੂੰ ਬਹੁਤ ਸਤਾਇਆ ਸੀ। ਤਕਰੀਬਨ ਇਹ 'ਚ 3 ਦਫਾ ਮੈਂ ਟੂਬ ਨਵੀਂ ਪਵਾ ਲਈ ਸੀ। ਫਿਰ ਮੈਂ ਫਾਈਨਲੀ ਯਾਰ ਡਿਸਾਈਡ ਕੀਤਾ ਕਿਉਂ ਨਾ ਟਾਇਰ ਹੀ ਪਵਾਇਆ ਜਾਵੇ। ਪੈਂਥਰ ਦਾ ਟਾਇਰ ਪਵਾਇਆ 6 ਪਲਾਈ ਦਾ। ਤੇ ਆ ਜਿਹੜਾ ਚਮਟਾ ਤੁਸੀਂ ਦੇਖ ਰਹੇ ਹੋ ਨਾ ਥੱਲੇ, ਇਹ ਸੀਟ ਨਾ ਹੁੰਦਾ ਵਾ, ਤੇ ਇਹ ਵੀ ਨਵਾਂ ਪਵਾਇਆ। ਇਹ ਸਾਰੀ ਸੀਟ ਠਾ ਕਰਦੀ ਸੀ, ਫਿਰ ਨਵੀਂ ਪਵਾਈ ਇਸ। ਸਿਰਫ ਆ ਜਿਹੜੀ ਤਸ਼ਰੀਫ ਇੱਥੇ ਰੱਖਣ ਦੇ ਨਾ, ਤਸ਼ਰੀਫ ਇੱਥੇ ਰੱਖਣ ਲਈ 3500 ਰੁਪਇਆ ਭਰਨਾ ਪਿਆ ਤੁਹਾਡੇ ਭਰਾ ਨੂੰ। 3500 ਰੁਪਇਆ। ਇੱਕ ਚੀਜ਼ ਰਹਿ ਗਈ ਆ, 6 ਤਾਰਾਂ भी नवीं पवाइया, एक आ पवाई हुई आ, 2 आ पवाइया हुई वा, ठीक है, एक आ 4, एक आ 5, ठीक है, तो एक आ 6 तारा पवाइया नवीं। कल ने सिर्फ इदा महल ने, तो किसी को तंगी ना हो, कोई बह के चज ना जाए। ये नुकसान भरा साढ़े का हो गया। हुण आ जिहड़ा टायर आ FIR फातमा की खेड बन गया, कभी इधर नूं रेट भी फिरदी है, कभी इधर नूं रेट भी फिरदी है। देखिया जाए जी अगला टायर आ भी टक, किधर गया किधर गया किधर गया, एक आ टक, ठीक है, 2 टक आए ते इधरों, ठीक है। ये भी है ना पूरा खत्म होया वा, ये भी नवा पवाना पैना। जो गड्डी ली सी अगले टायर है खत्म करके दिते हुए सी, ते हुण नवे आ देख, इहदा काम देखो, इनू हर चीज हजम आ गई, खा रही हर चीज हजम ने आ रही है। ਤੁਹਾਨੂੰ ਪਤਾ ਜਦੋਂ ਟਾਇਰ ਪਵਾਈਏ ਟੂਬ ਨਵੀਂ ਆਉਂਦੀ ਹੈ, ਤੇ ਇਹਦੇ ਵਿੱਚ ਟੂਬ ਨਵੀਂ ਸੀ, ਉਹਦਾ ਮੈਂ ਜੁਗਾੜ ਦੇਖੋ ਕੀ ਲਾਇਆ ਫਿਰ ਇੱਧਰੋਂ ਆ ਚੈੱਕ ਕਰ ਰਹੇ ਆ ਟੂਬ ਬੰਨਣ ਤੀ, ਤੇ ਕਿਤੇ ਵਾਧਾ ਘਾਟਾ ਹੋ ਜਾਂਦਾ ਤੇ ਉੱਥੋਂ ਕਢਾ ਕੇ ਬੰਦਾ ਪਿੱਛੇ ਪਾ ਲੈਂਦਾ। ਇਹ ਸਹੀ ਕੀਤਾ ਨਾ। ਅੱਛਾ ਜੀ ਤੁਹਾਨੂੰ ਪਤਾ ਰਮਜ਼ਾਨ ਚੱਲ ਰਿਹਾ ਹੈ, ਕਿ ਰਮਜ਼ਾਨ ਸ਼ਰੀਫ ਸੌਂ ਕੇ ਗੁਜ਼ਾਰ ਹੁੰਦਾ ਵਾ। ਹੁਣ ਤੁਹਾਨੂੰ ਪਤਾ ਨਾਈਟ ਲਾਣੀ ਸੀ, ਤੇ ਤਕਰੀਬਨ 3-4 ਘੰਟੇ ਸੌਂ ਕੇ ਨਾਈਟ ਦੀ ਡਿਊਟੀ ਚੱਲਣਾ ਵਾ ਕੰਮ ਤੇ ਹੁਣ ਕੱਪੜੇ ਚੇਂਜ ਕਰ ਲਈਏ, ਤੇ ਕੱਪੜੇ ਚੇਂਜ ਕਰਕੇ ਚੱਲੀਏ। ਕੱਪੜੇ ਚੇਂਜ ਕਰ ਲਈਏ, ਕੱਪੜੇ ले जी अलहमदुलिल्लाह कपड़े बदल ले। माशाल्लाह जी धी रानी भी तैयार हो गई है। देखो तो की कर रही फजर है, उधर सब्जी भर रही है जी, ये भी बना रही है, आलू कट रही है हैं। अज का मेकअप किया मेकअप। ਕੰਮ ਤੇ ਜਾਣ ਤੋਂ ਪਹਿਲੇ ਯਾਰ ਤੁਹਾਨੂੰ ਤੋਤਿਆਂ ਦੀ ਵੀ ਡਿਟੇਲ ਦਿੰਦਾ ਜਾਵਾਂ, ਕਿਉਂਕਿ ਮੈਨੂੰ ਨਾ 3-4 ਦਿਨਾਂ ਤੋਂ ਲੱਗਦਾ ਆ ਕਿ ਬੱਚੇ ਹੁਣ ਐਰਤੀ ਬਣੇ ਹੋਏ ਆ। ਓਕੇ ਐਰਤੀ ਜੜਾ ਨਹੀਂ ਹੋਣਾ ਇਨਸ਼ਾਅੱਲਾ, ਐਰਤੀ ਬੱਚਿਆਂ ਦੀ ਆਵਾਜ਼ ਆਉਂਦੀ। ਆਓ ਤੁਹਾਨੂੰ ਚੈੱਕ। ਲਓ ਜੀ ਖੁੱਡੇ ਹੀ ਪਹੁੰਚ ਗਏ। ਹੁਣ 2 ਮਿੰਟ ਇਹਨਾਂ ਨੂੰ ਤੰਗ ਕਰਨਾ ਪੈਣਾ, ਫੇਰ ਦਿਖੋ। ਸੁਭਾਨ ਅੱਲਾਹ ਜੀ ਸੁਭਾਨ ਅੱਲਾਹ। ਬਣੇ ਆ ਬੱਚੇ ਜੀ। ਇੱਧਰ ਕੋਈ ਨਹੀਂ, ਇੱਧਰ ਵੀ ਕੋਈ ਨਹੀਂ, ਇੱਧਰ ਆ। मैं क्या जी थानू काम तो जान तो पहले दिखा दिया, सिर्फ एको ही मटकी 2 बच्चे बने हैं, बाकी ये आंडिया से, क्योंकि हम गर्मी थोड़ी जी गर्मी हो गई है। हूँ ना इन्हों दी मटकियां ला देनिया, बस आही जोड़े आंडे बच्चे ने कढ़ लैन, उस तो बाद इन्हों दी मटकियां ਆਪਾਂ ਲਾ देनिया। फिर इंशाअल्लाह आंदे साल इन्हों को ब्रीड लवांगे, चंगी लवांगे,
ਤੇ ਦਾਣਾ ਮਾਸ਼ਾਅੱਲਾ ਮੈਂ ਦੇਖੋ ਲਿਆਂਦਾ ਸੀ ਮਿਕਸ ਦਾਣੇ ਤੁਹਾਨੂੰ ਦੱਸਿਆ ਸੀ ਤੇ ਇਨਸ਼ਾਅੱਲਾ ਇਹਨਾਂ ਨੂੰ ਆ ਵੀ ਲਾਏ ਹੋਏ ਇਹ ਵੀ ਤੁਹਾਨੂੰ ਮੈਂ ਦੱਸਿਆ ਹੋਇਆ ਸੀ ਕੈਲਸ਼ੀਅਮ ਬਲਾਕ ਤੇ ਆਂਦੇ ਸਾਲ ਨਾ ਇਨਸ਼ਾਅੱਲਾ ਇਹਨਾਂ ਕੋ ਬਰੀਡ ਲਾਵਾਂਗੇ ਲੇਕਿਨ ਕੋਕਟੇਲ ਕੋ ਜ਼ਰੂਰ ਆਪਾਂ ਬਰੀਡ ਲੈਣੀ ਹੈ ਕਿਉਂਕਿ ਕੋਕਟੇਲ ਗਰਮੀ 'ਚ ਵੀ ਕਰ ਲੈਂਦਾ ਬਰੀਡ ਤੇ ਕੋਕਟੇਲ ਦੇ ਡੱਬੇ ਲਿਆ ਕੇ ਲਾਵਾਂਗੇ ਤੇ ਇਨਸ਼ਾਅੱਲਾ ਕੋ ਬਰੀਡ ਲਵਾਂਗੇ ਤੇ ਚਲੀਏ ਹੁਣ ਕੰਮ ਤੇ ਅਲਹਮਦੁਲਿਲਾ ਜੀ ਕੰਮ ਤੇ ਪਹੁੰਚ ਗਏ ਆ ਕੰਮ ਤੇ ਆਂਦੇ ਸਾਰੇ ਨੋਟ ਮਿਲ ਗਏ ਨੋਟ ਖਰਚਾ ਮਿਲ ਗਿਆ ਅੱਜ 15 ਨੂੰ ਮਿਲਣਾ ਸੀ ਲੇਕਿਨ 16 ਨੂੰ ਮਿਲ ਗਿਆ 6000 ਤੇ ਰੋਜ਼ੇ ਖੁੱਲ੍ਹੇ 'ਚ ਤਕਰੀਬਨ ਕੋਈ 10-15 ਮਿੰਟ ਰਹਿੰਦੇ ਆ ਫਿਰ ਉਹਦਾ ਖੁੱਲ੍ਹ ਕੇ ਫਿਰ ਤੁਹਾਨੂੰ ਅਗਲੀ ਰੂਟੀਨ ਦੱਸਾਂਗੇ ਰੋਟੀ ਹੋਣੇ ਲੋਕ ਮਟਾ ਦੋ ਹਾਂ ਸਾਰਾ ਨਹੀਂ ਆਲਾ ਨਾਗ ਰਿਹਾ ਅਲਹਮਦੁਲਿਲਾ ਜੀ ਰਫਤਾਰੀ ਹੋ ਗਈ ਆ ਲੇਕਿਨ ਸਾਨੂੰ ਚੇਤਾ ਭੁੱਲ ਗਿਆ ਕਿ ਅਸੀਂ ਵਲੌਗਰ ਆ ਅਸੀਂ ਵੀਡੀਓ ਬਣਾਉਣੀ ਆ ਬੰਦੇ ਹਜੇ ਲੱਗੇ ਹੋਏ ਆ ਅਸੀਂ ਖਾ ਲਈ ਆ ਹੁਣ ਸਾਡੀ ਵਾਰੀ ਨਮਾਜ਼ ਪੜ੍ਹ ਕੇ ਖਾਣਾ ਪੀਣਾ ਖਾ ਕੇ ਨਮਾਜ਼ ਪੜ੍ਹ ਕੇ ਵਿਹਲੇ ਹੋ ਗਏ ਆ ਹੁਣ ਅਖੀਰਲਾ ਬੀਮ ਚੱਲਣ ਦਿਆ ਵਾ ਚੈੱਕ ਕਰੋ ਰਫਤਾਰੀ ਕਰਕੇ ਤੁਹਾਡੇ ਭਰਾ ਨੇ ਹੁਣ ਇਹ ਰੱਖਣਾ ਵਾ ਸੈੱਟ ਰੱਖਣਾ ਸੈੱਟ ਮਿਹਨਤ ਸੈੱਟ ਕੱਟਿਆ ਗਿਆ ਹੁਣ ਅਸੀਂ ਲੋਡ ਕਰਨ ਲੱਗੇ ਖੀਰਲਾ ਬੀਮ ਚੈੱਕ ਕਰੋ ਜੀ ਚੈਨ ਕੁੱਪੀ ਨਾਲ ਜਾ ਰਿਹਾ ਤਾਂ ਨੂੰ ਇੱਧਰ ਦੇਖੋ ਨਸ਼ਈ ਵੀ ਬੈਠਾ ਚੱਲ ਬਸ ਓਏ ਫੜੀ ਓਏ ਫੜੀ ਚੈੱਕ ਕਰੋ ਜੀ ਚੈਨ ਕੁੱਪੀ ਲਿਜਾ ਰਹੀ ਪਰੇ ਨੂੰ ਲਾ ਦੇ ਇੰਨਾ ਕੰਮ ਆ ਜੀ ਵੱਡੇ ਸੈੱਟ ਵੀ ਲੋਡ ਕਰ ਦਈਦੇ ਇਦਾਂ ਹੀ ਆਪਾਂ ਹੱਥਾਂ ਦਾ ਨਹੀਂ ਕਮਾਲ ਉਧਰ ਚੈਨ ਕੁੱਪੀ ਦਾ ਕਮਾਲ ਅੱਛਾ ਜੀ ਹੁਣ ਕਰਨ ਲੱਗੇ ਗੱਡੀ ਸਾਫ਼ ਤੇ ਆ ਸੋਤਨ ਨਾਲ ਗੱਡੀ ਬੜੀ ਟੋਰੀ ਸਾਫ਼ ਹੁੰਦੀ ਆ ਚੈੱਕ ਕਰਿਓ ਇਹ ਚੈੱਕ ਕਰੋ ਆਹ ਚੈੱਕ ਕਰੋ ਬੜੀ ਟੋਰੀ ਸਾਫ਼ ਇਹਨਾਂ ਹੁੰਦੀ ਆ ਸੋਤਨ ਨਾਲ ਗੱਡੀ ਸਾਫ਼ ਕਰਨੀ ਚੁਟਕੀ ਮਾਰੀਏ ਲੈ ਜੀ ਸਾਫ਼ ਹੋ ਗਈ ਗੱਡੀ ਚੈੱਕ ਕਰੋ ਚਮਕੀ ਕਿ ਨਹੀਂ ਚੈੱਕ ਕਰੋ ਵੀਲ ਸ਼ੀਲ ਹੈ ਨਿਕਲ ਸ਼ਿਕਲ ਸੂਤਰ ਪਹਿਲੇ ਚਿੱਟਾ ਸੀ ਹੁਣ ਹਾਲ ਦੇਖੋ ਸੂਤਰ ਦਾ ਕੀ ਹੋਇਆ ਵਾ ਚਮਕਾਤੀ ਗੱਡੀ ਹੁਣ ਅੱਛਾ ਜੀ ਟਾਈਮ ਹੋ ਗਿਆ ਵਾ 10:30 ਦਾ ਉਹ ਐਂਡ ਵਾਲਾ ਬੀਮ ਚੱਲ ਰਿਹਾ ਇਹ ਸੀ ਸਾਡੀ ਅੱਜ ਦੀ ਰੂਟੀਨ ਹੁਣ ਅਸੀਂ ਪਾਈ ਰੱਖਣੀ ਆ ਤੇ ਘੰਟਾ 2 ਘੰਟੇ ਰੈਸਟ ਕਰਨੇ ਆ ਇਹ ਸੀ ਸਾਡੀ ਅੱਜ ਦੀ ਰੂਟੀਨ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਕਰੇ ਮਿਲਦੇ ਆ ਕਿਸੇ ਨਈ ਵੀਡੀਓ ਅੱਲਾ ਹਾਫਿਜ਼ ਅੱਲਾ ਹਾਫਿਜ਼